ਲਓ ਜੀ ਵੀਡੀਓ ਕਹਿੰਦੇ ਬਹੁਤ ਮਾੜਾ ਆ। ਉਹ ਚੱਲ ਰਹਿਣ ਦੇ, ਵੀਡੀਓ ਨਾ ਪਾਈ ਹੁਣ ਕਿਵੇਂ ਨਜ਼ਰ ਲੱਗ ਗਈ ਸਾਡੀ ਗੱਡੀ ਨੂੰ। ਹਜੇ ਲੈ ਕੇ ਹੁੰਦੇ ਪਏ ਸੀ ਕੇਕ ਕੂਕ ਉੱਤੇ ਪਏ। ਵਾਰਸ ਵਾਲੀ ਵੱਜ ਗਈ ਮੋੜ ਤੇ। ਇੱਥੇ ਮੁੰਡੇ ਨੇ ਇੱਧਰੋਂ ਮੋਟਰਸਾਈਕਲ ਲਿਆਂਦਾ ਮੋੜ ਤੋਂ। ਚੱਲ ਮੁੰਡੇ ਨੇ ਕਿਹਾ ਕੋਈ ਨਹੀਂ ਤੂੰ ਜਾ ਹੁਣ, ਖਾਧੀ ਪੀਤੀ ਹੈਗੀ ਸੀ। ਚੱਲ ਕੋਈ ਨਹੀਂ, ਚਲੋ ਕੋਈ ਗੱਲ ਨਹੀਂ। ਉਹ ਨਹੀਂ ਨਜ਼ਰ ਲੱਗਦੀਆਂ ਹੁੰਦੀਆਂ, ਕਿਉਂਕਿ ਜਦੋਂ ਆਪਾਂ ਇਹੋ ਜਿਹੇ ਕੰਮ ਕਰਨੇ ਮਾੜੀਆਂ ਮੋਟੀਆਂ ਦਾ ਕੋਈ ਚੱਕਰ ਨਹੀਂ। ਚਲੋ ਬਈ।